सत श्रीकाल जी सारे नूं। अज हैगा अगला दिन ते मॉर्निंग हो गई है, सारे जने उठ खड़े आ, फ्रैश अप हो जांदे आ ते आ तुसी सवेरे सवेरे दा व्यू वेख सकदे हो कितना सोहना। ते आ साडे कैंप सीगे चार जणिआं दा इक, ते हुण असी ब्रेकफास्ट करके पिंडा मणिकर साहब नूं निकलना। उस तों पहलां कुछ साइट सीइंग करनी आ, उह तुहानूं दस्सांगे की कुछ करना ते अज दे दिन च की कुछ हुंदा वारी वारी नाल तुहानूं दस्सांगे। पर सारे नालों वड्डी गल जिहड़ी इह आ भी असी ट्रैकिंग करके 2-3 किलोमीटर इत्थे आए सीगे ते साडा समान पिया मेन लगेज सारा जिहड़ा हैगा उह बस च पिया ते साडे जिहड़े आ कपड़े पाए उही आ, रात भी इहनां च सुत्ते आ। ते अगां गुरद्वारा साहब भी जाणा ते होर भी जगह जाणा, असी ना नहाते आ ते ना साडे कोल होर कोई कपड़े आ, ते उह सारे दूजा बस च पए आ। वो बस इतों 3 किलोमीटर दूर खड़ी आ, वो भी उत्ते पहाड़ते तो कोई जान नूं राजी नहीं उत्थे। तो रौला यह है भी असं हम नहाइए किवें तो कपड़े कितों पाइए, सो वो फिगर आउट करते हैं फिर तुहानूं दसदे हां अगे जाके भी की बनिया। I feel nauseous, believe me. Never had a lot of shit come easy. Had to work hard, struggle just to be me. Had to rise up just so they could see me. Did what I had to do just to feed me. And what was left over I put towards my dreaming. But the only thing in life that has meaning are the things you gotta work for, believe me. Take into your hands a plan. Your own hands can land your own brand. And damn, I feel like no one takes accountability. They want the credibility, convincingly unwilling to put in the hours it takes to get some power. Don't be f***ing sour, take a cold shower. Scream until you're louder, work until you're prouder. And f*** all the doubters, they're just your downers. I swear to God they all let me down. I always fought just to wear the crown. I'm f***ed off at these f***ing clowns. Hoover up taught they deserve an ounce. It's only worth it if you work for it. It's only worth it if you work for it. I won't stop till they hear me now. I won't stop till I wear the crown. ਚਾਰ ਕੁ ਮੁੰਡੇ ਤਪੱਸਿਆ ਕਰੀ ਜਾਂਦੇ, ਪਰਲਾ ਮੁੰਡਾ ਉਧਰ ਤਪੱਸਿਆ ਕਰੀ ਜਾਂਦਾ। ट्रैकिंग ते नवी ट्रैकिंग आए सत्यवीर, वी ऑल गाइस आर एंजॉयिंग, होप यू टू आर एंजॉयिंग, मीट यू सून। जरूर आयो एक करी, पर आयो एक करी। ऑल नीड्स आर यू विलिंग टू गो प्लीज, आई स्वेयर टू गॉड दे ऑल वाले चुकदे आ आजा। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਕੈਂਪ ਸਾਡਾ ਕੰਪਲੀਟ ਹੋ ਗਿਆ ਕੈਂਪਿੰਗ, ਅਤੇ ਦੁਬਾਰਾ ਟਰੈਕਿੰਗ ਕਰਕੇ ਅਸੀਂ ਵਾਪਸ ਜਾ ਰਹੇ ਹਾਂ ਬੱਸ ਵੱਲ। ਲਗੇਜ ਪਿਆ ਜਿੱਥੇ ਸਾਡਾ, ਅਤੇ ਆਹ ਸਾਡਾ ਇੱਕ ਬੰਦਾ ਫੱਟੜ ਹੋ ਗਿਆ, ਪੈਰ ਮਰੋੜ ਲਿਆ ਆਸਕੀ ਦੇ ਚੱਕਰ 'ਚ, ਅਤੇ ਇੱਕ ਬੰਦਾ ਆ ਰਿਹਾ ਸਾਡਾ, 2-3 ਬੰਦੇ ਪਿੱਛੇ ਰਹਿ ਗਏ ਅਤੇ ਕੁਛ ਜਾ ਰਹੇ ਆ। 2-2.5 ਕਿਲੋਮੀਟਰ ਦਾ ਰਾਹ ਹੈ ਅਤੇ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ ਬੱਸ ਕੋਲ। ਆ ਜੀ ਇੱਕ ਰੇਹੜੀ ਤੋਂ ਟਰੈਕਿੰਗ 'ਚ ਰਾਹ ਹੁੰਦੇ ਆ ਮਿਲਿਆ, ਕਹਿਣਾ ਬਿਸ ਜਿਹੜੇ ਵੀਟ ਵੂਟ ਖਾਂਦੇ ਆ ਇਹਦੇ 'ਚ ਰੋਲ ਬਣਾ ਕੇ ਫੂਕਦੇ ਆ ਉਹ। ਆ ਤੁਸੀਂ ਵੇਖ ਸਕਦੇ ਹੋ 15 ਰੁਪਏ ਦਾ ਇੱਕ ਹੈ ਇਹਦੇ ਵਿੱਚ, ਇਕੱਲਾ ਆਹ ਇਕੱਲੀ ਪੈਪ ਜੀ ਆ ਖਾਲੀ। ਲਓ ਬਈ ਜਨਤਾ ਇਕੱਠੀ ਹੋ ਗਈ ਆ, ਅਸੀਂ ਮੈਕਸੀਕੋ ਚੱਲੇ ਹਾਂ ਜੀ, ਕੋਈ ਨਾ ਆਇਆ ਵੀਰ ਜੀ ਇੱਧਰ। ਟਰੈਕਿੰਗ ਚੱਲ ਪਈ ਆ, ਸ਼ੁਰੂ ਹੋ ਗਈ ਆ। ਤੁਹਾਡੇ ਫੋਨ ਚਾਰਜ ਲੈ, ਫੋਨ ਤਾਂ ਹੁਣ ਕਿਹੜਾ ਚਾਰਜ ਆ, ਵੇਖਦੇ ਗਾਂ ਜਾ ਕੇ ਕੀ ਬਣਦਾ। ਨਾਮਾ ਨਾ ਆਇਓ ਵੀਰੇ, ਬਹੁਤ ਔਖਾ ਵੀਰੇ ਪਿਛਲੇ, ਨਾ ਸਾਡੇ ਕੋਲੇ ਖਾਣ ਨੂੰ ਸਭ ਕੁਝ ਆ। ਹਾਂ ਪਿਛਲੇ 5 ਮਿੰਟ ਤੋਂ ਚੱਲੇ ਆ ਵੀਰੇ, ਬਹੁਤ ਔਖਾ, ਅੱਗੇ ਹਜੇ 10 ਮਿੰਟ ਦਾ ਰਸਤਾ ਹੋਰ ਆ, ਤੇ ਫਿਰ ਜਾ ਕੇ ਤੁਹਾਨੂੰ ਦੱਸਦੇ ਆ ਵੀ ਅਸੀਂ ਸਾਡੇ 'ਚ ਕੌਣ ਕੌਣ ਪਹੁੰਚਦਾ ਉੱਥੇ। ਵੈਸੇ ਤਾਂ ਤਕਰੀਬਨ ਸਾਰੇ ਪਹੁੰਚਣਗੇ, ਪਰ ਫਿਰ ਵੀ ਡਰ ਲੱਗਦਾ, ਫਿਰ ਵੀ ਡਰ ਲੱਗਦਾ ਕਿਉਂਕਿ ਗਾਂ ਖੱਚਰਾਂ ਵੀ ਜਾ ਰਹੀਆਂ ਅੱਗੇ ਵੀ ਖਤਰਾ ਪਿੱਛੇ ਵੀ ਖਤਰਾ, ਖਚ ਬੈਠੇ ਹੋਏ ਆ। ਹਾਂ
ਹੁਣ ਸਾਡਾ ਕੰਮ ਵੀ ਕਿਰਾਂ ਖੱਚਰਾਂ ਵਾਲਾ ਹੀ ਹੋਇਆ ਪਿਆ ਵੀਰ ਜੀ ਜਿਹੜਾ ਨਾਈਟ ਡਿਨਰ ਕੀਤਾ ਨਾ ਅਸੀਂ ਹਾਂ ਆਹ ਦੇਖੋ ਜੀ ਕਸੌਲ ਤੋਂ ਜਿਹੜੀ ਟਰੈਕਿੰਗ ਵਾਲੇ ਰਾਹ 'ਤੇ ਆਈ ਜਾਂਦੇ ਆ ਨਾਲ ਖੱਚਰਾਂ ਨੂੰ ਖਵਾਉਣ ਵਾਸਤੇ ਉਹਨਾਂ ਨੇ ਥੋੜ੍ਹੇ ਜਮੀ ਬੀਜੀ ਪਈ ਆ ਅਤੇ ਕੱਦ ਵੇਖੋ ਜਮਾਂ ਥੋੜ੍ਹਾ ਜਿਹਾ ਕੱਦ ਆ ਦੋ ਦੋ ਫੁੱਟ ਦੀ ਆ ਇਹ ਇਹ ਦਿੰਦੇ ਖੱਚਰਾਂ ਨੂੰ ਜਿਹੜਾ ਸਾਰਾ ਦਿਨ ਢੋਆ ਢੋਆਈ ਇੱਥੇ ਤੁਹਾਨੂੰ ਇਹੋ ਜਿਹੀਆਂ ਸ਼ੌਪਸ ਜ਼ਰੂਰ ਮਿਲ ਜਾਣਗੀਆਂ ਜਿੱਥੇ ਤੁਹਾਨੂੰ ਵੀਡ ਵਗੈਰਾ ਮਿਲ ਸਕਦਾ ਬਾਕੀ ਪਤਾ ਨਹੀਂ ਅੰਦਾਜ਼ਾ ਹੀ ਆ ਤਾਣੋ ਵੀ ਜਾਂਦੇ ਟਰੈਕਿੰਗ ਦੇ ਰਾਹ ਜੇ ਕਿਸੇ ਨੇ ਜਾਣਾ ਹੋਵੇ ਤਾਂ ਗਾਂ ਵੀ ਕੈਂਪ ਕੁੰਪ ਲਾਉਂਦੇ ਆ ਅਸੀਂ ਪਰ ਨੇੜੇ ਹੀ ਗਏ ਸੀਗੇ ਵਿਊ ਵੇਖੋ ਤੁਸੀਂ ਕਿੱਦਾਂ ਸੋਹਣਾ ਟਰੈਕਿੰਗ ਕਰਕੇ ਵਾਪਸ ਆ ਗਈ ਜਨਤਾ ਸਾਰੀ ਠੀਕ ਹੈ ਅਤੇ ਆਹ ਪੁਲ ਤੋਂ ਸ਼ੁਰੂ ਕੀਤੀ ਸੀ ਟਰੈਕਿੰਗ ਦੁਬਾਰਾ ਇੱਥੇ ਮੁੱਕ ਗਏ ਆ ਇੱਥੋਂ ਨਦੀ ਆ ਅਤੇ ਆਹ ਸਾਰੇ ਬੰਦੇ ਆਪਣੇ ਸਾਰਾ ਗਰੁੱਪ ਠੀਕ ਹੈ ਅਤੇ ਹੁਣ ਆਪਾਂ ਜਾਣਾ ਮਣੀਕਰਨ ਸਾਹਿਬ ਇੱਥੇ ਦੋ ਮਿੰਟ ਆਰਾਮ ਕਰਕੇ ਫਿਰ ਨਿਕਲਦੇ ਹਾਂ ਜੀ ਮਿਲਦੇ ਹਾਂ ਤੁਹਾਨੂੰ ਇੱਥੇ ਜਾ ਕੇ ਮਰੀਜ਼ ਬੰਦੇ ਵੀ ਆ ਗਏ ਜੀ ਬੰਦੇ ਲੇਟ ਹੋ ਗਏ ਥੋੜ੍ਹੇ ਕੀ ਗੱਲ ਜੀ ਇੰਨਾ ਟਾਈਮ ਲਾਤਾ ਆਹ ਦੇਖੋ ਜੀ ਇੰਨੀ ਮਿਹਨਤ ਕਰਨੀ ਪੈਂਦੀ ਆ ਸਮਾਨ ਥੋੜ੍ਹਾ ਜਿਹਾ ਤਾਂ ਤੋਂ ਥੱਲੇ ਲੈ ਕੇ ਆਉਣ ਅਤੇ ਥੱਲੇ ਤੋਂ ਤਾਂ ਲਿਜਾਣ ਵਾਸਤੇ ਅਸੀਂ ਆ ਗਏ ਸਮਾਨ ਰੱਖਤਾ ਬੱਸ ਦੇ ਵਿੱਚ ਅਤੇ ਉੱਥੋਂ ਫ੍ਰੀ ਹੋ ਕੇ ਅਤੇ ਹੁਣ ਆ ਗਏ ਇੱਧਰ ਆ ਗਈ ਇੱਕ ਸਮੈਲ ਦੀ ਮਾਰਕੀਟ ਬਹੁਤ ਗਰਮ ਸਮਾਨ ਆ ਮੀਣੇ ਦੇ ਵਿੱਚ ਯਾਰ ਹੁੱਕੇ ਵਗੈਰਾ ਵਾਲਾ ਸਿਸਟਮ ਆ ਜਾਂ ਦਾਨੀਆਂ ਗੁੰਨੀਆਂ ਅਤੇ ਜਾਂ ਬੱਚਿਆਂ ਦਾ ਸਮਾਨ ਆ ਹੋਰ ਇਹਦੇ ਵਿੱਚ ਕੋਈ ਬਾਹਲਾ ਉਹ ਹੈ ਨਹੀਂ ਆ ਮੇਨ ਇਹਨਾਂ ਦੇ ਯਾਰ ਸਾਧੂ ਸੰਤਾਂ ਵਾਲੇ ਜਿਨ੍ਹਾਂ ਨੇ ਪੰਗ ਪੁੰਗ ਪੀਣੀ ਹੁੰਦੀ ਆ ਉਹ ਚੀਜ਼ਾਂ ਹੈਗੀਆਂ ਹੁੱਕਾ ਹੁੱਕਾ ਖਿੱਚਣਾ ਹੁੰਦਾ ਕੋਈ ਸੋਫੀ ਬੰਦਿਆਂ ਵਾਸਤੇ ਸਿਰ ਪੱਖੜੇ ਲੀੜੇ ਯਾਰ ਅਸੀਂ ਨਾ ਇੱਥੇ ਕਸੌਲ ਦੀ ਮਾਰਕੀਟ 'ਚ ਫਿਰਦੇ ਸੀ ਦੋ ਪ੍ਰੋਬਲਮ ਸਾਰਿਆਂ ਨੂੰ ਜ਼ਿਆਦਾ ਆ ਰਹੀਆਂ ਇੱਕ ਤਾਂ ਪਾਣੀ ਦੀ ਅਤੇ ਇੱਕ ਕੈਸ਼ ਦੀ ਇੱਥੇ ਸਾਰੇ ਕਸੌਲ ਦੇ ਵਿੱਚ ਸਿਰਫ ਇੱਕ ਹੀ ਏ ਟੀ ਐੱਮ ਆ ਇੱਥੇ ਜਿੱਥੇ ਮਾਰਕੀਟ ਦੇ ਵਿੱਚ ਫਿਰਦੇ ਹਾਂ ਅਤੇ ਉਹ ਵੀ ਬੰਦ ਪਿਆ ਅਤੇ ਜੇ ਕਿਸੇ ਹੋਰ ਪਾਸਿਓਂ ਮੰਗਦੇ ਆ ਤਾਂ ਉਹ 5% ਲੈਂਦੇ ਵਿੱਚੋਂ ਅਤੇ ਬਾਕੀ ਨਾ ਕਰ ਦਿੰਦੇ ਆ ਪਾਣੀ ਵੀ ਫਿਲਟਰ ਵਾਲਾ ਮਿਲ ਨਹੀਂ ਰਿਹਾ ਬਹੁਤ ਔਖਾ ਕਿਸੇ ਤੋਂ ਮੰਗ ਕੇ ਲਿਆ ਰੈਸਟੋਰੈਂਟ ਵਾਲੇ ਤੋਂ ਅਤੇ ਇਹ ਚੀਜ਼ ਦਾ ਧਿਆਨ ਰੱਖਿਓ ਆਪਦਾ ਪਾਣੀ ਅਤੇ ਆਪਦਾ ਕੈਸ਼ ਨਾਲ ਲੈ ਕੇ ਆਇਓ ਜਦੋਂ ਵੀ ਆਇਓ ਲਓ ਜੀ ਮਾਰਕੀਟ ਵੇਖ ਕੇ ਆ ਗਿਆ ਨੇਚਰ ਪਾਰਕ ਕਸੌਲ ਹੁਣ ਇਹਦੇ ਵਿੱਚ ਵੇਖਦੇ ਹਾਂ ਕੀ ਕੁਛ ਆ ਆਹ ਦੇਖ ਲਓ 30 ਰੁਪਏ ਪਰ ਪਰਸਨ ਆਹ ਹੈਗਾ ਜੀ ਪਾਰਕ ਕਸੌਲ ਨੈਸ਼ਨਲ ਪਾਰਕ ਇਟ ਇਜ਼ ਅ ਪੇਡ ਪਾਰਕ ਸੋ ਇੱਕ ਵਾਰ ਸੋਚ ਕੇ ਆਇਓ ਪਰ ਪਾਰਕ ਬਹੁਤ ਸੋਹਣਾ ਵਾ ਬਹੁਤ ਸੋਹਣਾ ਬਈ ਵਿਜ਼ਿਟ ਕਰਨਾ ਚਾਹੀਦਾ ਆਹ ਬ੍ਰਿਜ ਦੇ ਉੱਤੇ ਖੜ ਕੇ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਆਹ ਬ੍ਰਿਜ ਤੋਂ ਬਾਅਦ ਗਾਂ ਸਿੱਧਾ ਟਰੈਕਿੰਗ ਨੂੰ ਰਾਹ ਜਾਂਦਾ ਹੈ ਕੈਸਾ ਲੱਗ ਰਿਹਾ ਹੈ ਆਪਕੋ ਯਹਾਂ ਪਰ ਆਕਰ ਬਹੁਤ ਅੱਛਾ ਲੱਗ ਰਿਹਾ ਹੈ ਐਸੀ ਜਗ੍ਹਾ ਹਮਨੇ ਪਹਿਲੀ ਵਾਰ ਦੇਖੀ ਹੈ ਅੱਛਾ ਆਪਕੇ ਗਾਂਵ ਮੇਂ ਨਹੀਂ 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 ਵਹਾਂ ਪੇ ਅੱਛੇ ਅੱਛੇ ਰੈਸਟੋਰੈਂਟ ਹੈ ਜਾਂ ਫਿਰ ਨਹੀਂ ਹੈ ਹਾਂ ਤੋ ਯੇ ਥਾ ਆਮ ਜਨਤਾ ਕਾ ਵਿਊ ਔਰ ਆਪ ਦੇਖ ਸਕਤੇ ਹੈ ਬਹੁਤ ਹੀ ਅੱਛਾ ਪਾਣੀ ਹੈ ਤੋ ਸਰ ਆਪਕਾ ਕਿਆ ਵਿਊ ਹੈ ਇਸ ਪਾਰਕ ਕੋ ਲੇਕਰ ਬਹੁਤ ਅੱਛਾ ਹੈ ਦੇਖੋ ਕਿਤਨਾ ਕੂੜਾ ਕਰਕਟ ਪੜਾ ਹੈ ਇਹ ਦੇਖੋ ਬਹੁਤ ਹੀ ਅੱਛਾ ਕੂੜਾ ਕਰਕਟ ਪੜਾ ਹੈ ਯਹਾਂ ਪਰ ਅੱਛੀ ਮਾਤਰਾ ਮੇਂ ਔਰ ਸਰ ਆਪਕਾ ਕਿਆ ਵਿਊ ਹੈ ਬਹੁਤ ਬੜੀਆ ਪਾਣੀ ਠੰਡਾ ਬਹੁਤ ਹੈ ਬਹੁਤ ਬੜਾ ਵਿਊ ਹੈ ਆਪਕਾ ਤੋ ਅਸੀਂ ਕਰਨਾ ਪੜੇਗਾ ਹਮੇ ਥੋੜਾ ਜਿਹਾ ਵਾਈਡ ਐਂਗਲ ਲੈਣਾ ਪੜੇਗਾ ਯੈਸ ਯੈਸ ਕੂੜਾ ਕਰਕਟ ਬਹੁਤ ਹੈ ਯਾਰ ਵਹਾਂ ਪੇ ਕੂੜਾ ਕਰਕਟ ਬਹੁਤ ਹੈ ਤੋ ਬਾਤ ਨੋਟ ਕਰ ਲਈ ਜਾਏ ਸਰ ਸੇ ਪੁੱਛਦੇ ਸਰ ਸਰ ਆਪਕਾ ਕਿਆ ਵਿਊ ਹੈ ਸਰ
हमारा व्यू अच्छा है सर, आपका क्या व्यू है सर? सर आपका क्या व्यू है? ये सर आम जनता चाहती है कि सर मारपीट नहीं। सर आपका क्या व्यू है सर? कैमरा बंद कर सर, कैमरा बंद कर सर, बहुत ही मीडिया है हमारी। सर आपका क्या व्यू है सर? सर आप बताओगे सर प्लीज? सर सर बताओ सर, सर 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 मारे ना सर। अब बच्चे झूठे ले रहे हैं ब्लॉग दे विच, निक्का जिहा बच्चा झूठा ले रहा है, निक्का जिहा बच्चा झूठा लेके आ सर नो निक्का बच्चा। मणिकरण सब आ गए ते सेवा कर रहे, ट्रक खाली करा रहे पहला। लो जी आ एंट्री है मणिकरण साहब की। इनान कर लिया तो बहुत वधिया लगे नहा के, शरीर रिलैक्स हो गया जमा साडा। ये एक गल है कि तत्ता पानी बहुत है, 2 मिनट तो बाद रहोगे बाहर निकलोगे तो चक्कर आने, 2 मिनट तो ज़्यादा ना रहो ये तो। हूँ चलते असं मत्था टेक, ठीक है जी। लंगर घर ये ठीक ओपोजिट गुरु घर। कोई कर सके ने नहीं फिर सतगुरु आनिवाया, हर बुरा पना ही बढ़ियाई तोरी थियाली कर जाए जियो, कह सुंदर सुना संतो सब त्याग दे पैरी पाए जियो। राम कली वाला पंजवा छन इक ओंकार सतगुरु प्रताप, सर जियां पर कृपाल जियो चला चंद चली च मेरी पुनिया मिले निर्जलाई जी हो। इतने लगता है चार लंगर थलड़ी स्टीम नाल आप चाह गर्म हो जाती है, तो इतों जिन्हें जिन्नी पीनी पा सकता पी सकता तो इतने पा सकता। वो पतीलिया के चौल पा के गर्म गर्म लैके चले उबाल के उतों लंगर हाल के लंगर च वरताए जाएंगे। आई लंगर हाल दी पौड़ियाँ उतर के मंदिर है कि गरम करना
ਆ ਜੀ ਸਾਡੇ ਆਰਗੇਨਾਈਜ਼ਰ ਸਾਹਿਬ ਆ ਵੇਖੋ ਚੱਪਲਾਂ ਚ ਆ ਗਏ ਬੂਟ ਵੀ ਵੇਚਣੇ ਪੈ ਗਏ ਦੇਖੋ ਜੀ ਆ ਵੇਖੋ ਜੀ ਇਹ ਲਾਲ ਜੀ ਸਾਡੀ ਕਲਾਸ ਦੇ ਸੀ ਯਾਰ ਆ ਨਾਲੇ ਸੀ ਯਾਰ ਜ਼ਿੰਮੇਵਾਰੀਆਂ ਨੇ ਆ ਕਰਤਾ ਹਾਲ ਪ੍ਰਸ਼ਾਦ ਨੇ ਪ੍ਰਸ਼ਾਦ ਤਾਂ ਠੀਕ ਹੈ ਪ੍ਰਸ਼ਾਦ ਲੈ ਕੇ ਕਿਹਨੇ ਦਿੱਤਾ ਹੈ ਦੱਸੋ ਆ ਵੇਖੋ ਆਹ ਆਹ ਮੁੰਡੇ ਨੂੰ ਹਜੇ ਵੀ ਜ਼ਿੰਮੇਵਾਰੀਆਂ ਸਾਹ ਨਹੀਂ ਛੱਡਦੇ ਆ ਆਹ ਮੁੰਡਾ ਤਾਂ ਬਸ ਪੈਰਾਂ ਭਾਰੀ ਆ ਗਿਆ ਆਹ ਮੁੰਡਾ ਰੰਗੀਲਾ ਆਹ ਮੁੰਡਾ ਆਹ ਮੁੰਡੇ ਦੀ ਤੁਹਾਡੇ ਨਾਲ ਖੂਫੀਆ ਗੱਲ ਆ ਕੋਈ ਠਹਿਰ ਕੇ ਦੱਸਾਂ ਆਹ ਵੀ ਮੁੰਡਾ ਆਰਗੇਨਾਈਜ਼ਰ ਆ ਲਓ ਜੀ ਮਣੀਕਰਨ ਸਾਹਿਬ ਤੋਂ ਮੁੜ ਕੇ ਆ ਗਏ ਇੱਥੇ ਸਾਡੀ ਬੱਸ ਖੜ੍ਹੀ ਆ ਪਰਪਲ ਕਲਰ ਦੀ ਅਤੇ ਹੁਣ ਬੋਨਫਾਇਰ 'ਤੇ ਚੱਲੇ ਆ ਅਤੇ ਬੋਨਫਾਇਰ 'ਤੇ ਅਟੈਂਡ ਕਰਕੇ ਤੁਹਾਨੂੰ ਦਿਖਾਵਾਂਗੇ ਕੀ ਕੁਛ ਪਰਫੋਰਮ ਕਰ ਰਿਹਾ ਜਾਂ ਕੀ ਕੁਛ ਹੋ ਰਿਹਾ ਉਸ ਤੋਂ ਬਾਅਦ 'ਚੋਂ 9:30 ਐਕਸਿਟ ਆ ਅਤੇ ਜਨਤਾ ਚੱਲੀ ਆ ਵਾਪਸ ਸਾਰਿਆਂ ਫਿਰ ਆਪਾਂ ਪਹੁੰਚ ਗਏ ਬਿਆਸ ਵਿਊ ਇਹ ਹੈਗਾ ਮੰਡੀ ਕੋਲੇ ਆਹ ਸਾਡੀ ਜਨਤਾ ਖਾ ਕੇ ਸਸਤੀ ਦਾਲ ਲੈਣ ਬੰਨੀ ਹੁੰਦੇ ਕਹਿੰਦਾ ਮੈਨੂੰ ਮਗਰ ਬਹਿਣਾ ਮੈਨੂੰ ਮਗਰ ਬਹਿਣਾ ਵੀ ਨਾ ਖਾਂਦੇ ਉਦੋਂ ਅਤੇ ਅਸੀਂ ਮੰਡੀ ਕੋਲੇ ਪਹੁੰਚ ਗਏ ਉੱਥੋਂ ਤੁਰ ਪਏ ਸੀਗੇ ਅਸੀਂ ਤਕਰੀਬਨ 10:30 ਅਤੇ ਅੱਧ ਕੁ ਰਾਹ ਵੀ ਨਹੀਂ ਆਇਆ ਹਜੇ ਤਾਂ ਹਜੇ 300 ਕਿਲੋਮੀਟਰ ਪਿਆ ਤਕਰੀਬਨ ਅੰਮ੍ਰਿਤਸਰ ਦਾ ਅਤੇ ਸਾਰੇ ਸੌਂਟੇ ਸੀਗੇ ਹੁਣ ਫਿਰ ਰਾਹ 'ਚ ਰੈਸਟ ਲਈ ਆ ਅਤੇ ਮਿਲਦੇ ਤੁਹਾਨੂੰ ਅੱਗੇ ਜਾ ਕੇ ਸਵੇਰੇ ਸਵੇਰੇ ਜਨਤਾ ਤੰਗ ਪਰੇਸ਼ਾਨ ਪੰਨੂ ਕੀ ਹਾਲ ਆ ਠੀਕ ਹੈ ਨਹੀਂ ਹੋਇਆ ਯਾਰ ਪਹਿਲਾਂ ਨਹੀਂ ਜਾਣਾ ਲੈ ਲੈ ਮੁੰਡਿਆਂ ਨੂੰ ਢਿੱਲਮੀ ਆ ਇੱਧਰ ਵੀ ਪ੍ਰੈਸ਼ਰ ਬਣੇ ਮੈਂਟਲੀ ਕਹਿ ਰਿਹਾ ਪੱਟੀ ਕਿਵੇਂ ਪੱਟੀ ਤਾਂ ਵੇਖੀ ਬਾਹਲਾ ਨੱਪੀ ਪਾਣੀ ਪੱਟੀ ਦਾ ਛੱਡ ਬਾਬੇ ਯਾਰ ਮੈਨੇਜਰ ਦਾ ਦੇਖੋ ਬਾਬੇ ਜਨਤਾ 40 ਉਤਰੇ ਬੱਸ ਤੋਂ ਤੇ ਹੁਣ ਰੋਟੀ ਪਾਣੀ ਕੋਈ ਨਹੀਂ ਕਰ ਰਿਹਾ ਸਾਰੇ ਕੋਈ 2 ਨੰਬਰ ਕੋਈ 1 ਨੰਬਰ ਬਈ ਟੈਂਕੀ ਖਾਲੀ ਹੋਊਗੀ ਤਾਂ ਫੇਰ ਹੀ ਆ ਕੁੰਡੀਆਂ ਨਹੀਂ ਚੱਲ ਕੋਈ ਗੱਲ ਨਹੀਂ ਓਏ ਕੋਈ ਗੱਲ ਨਹੀਂ ਆਪਾਂ ਓਏ ਓਏ ਖੜੇ ਆ ਆਪਾਂ ਕੋਈ ਚੱਕਰ ਨਹੀਂ ਓਹੋ ਲੈਟ ਹੈ ਨਹੀਂ ਯਾਰ ਮੈਂ ਵਲੌਗ ਕਿਉਂ ਓਏ ਬਾਹਰ ਖੁੱਲੀ ਮਾੜਾ ਜਿਹਾ ਚੜ੍ਹਨ ਕਰੀ ਸਤੇ ਹਾਊ ਆਰ ਯੂ ਫੀਲਿੰਗ ਰਿਲੈਕਸਡ ਲਿਟਲ ਟਾਇਰਡ ਐਂਡ ਰਿਲੈਕਸਡ ਆਈ ਜਸਟ ਵਾਂਟ ਟੂ ਗੋ ਆਫਟਰ ਰਿਫਰੈਸ਼ ਜੋ ਸਮਾਈਲ ਹੈ ਨਾ ਸਤੇ ਦੇ ਮੂੰਹ ਤੇ ਤੁਸੀਂ ਭਾਈ ਜੀ ਲੋੜ ਹੀ ਨਹੀਂ ਵੈਰੀ ਮੱਚ ਟਾਇਰਡ ਠੀਕ ਹੈ ਸਰ ਤੂੰ ਵੀਰੇ ਜੀ ਹਾਊ ਮੱਚ ਯੂ ਫੀਲ ਬੈਟਰ ਯੂ ਆਰ ਯੂ ਵੈਂਟ ਦੇਅਰ ਔਰ ਨਾਟ ਨੋ ਨੋ ਯੂ ਹੈਵ ਟੂ ਮੱਚ ਸਟੈਮਿਨਾ ਬ੍ਰੋ ਬ੍ਰੋ ਹਾਊ ਆਰ ਯੂ ਫੀਲਿੰਗ ਬ੍ਰੋ ਅਜੇ ਰਿਫਰੈਸ਼ ਨਹੀਂ ਹੋਏ ਨਾਈਸ ਵਨ ਨਾਈਸ ਨਾਈਸ ਹਾਊ ਆਰ ਯੂ ਫੀਲਿੰਗ ਬ੍ਰੋ very good ਇਹ ਵੀ ਜਾਣ ਵਾਲਾ how are you feeling bro very good ਉਧਰ ਸਬਰ ਤੇ ਬੰਨ ਟੁੱਟ ਚੁੱਕੇ ਨੇ ਹੁਣ ਦੱਸੋ ਬਾਈ ਕਿਵੇਂ ਲੱਗ ਰਿਹਾ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ ਮਹਿਸੂਸ ਹੋ ਰਿਹਾ ਹੋਰ
ਡੂੰਗੀ ਡੂੰਗੀ ਲੱਗ ਗਈ ਆ ਇਹ ਤਾਂ ਡੂੰਗੀ ਨਹੀਂ ਲੱਗਦੀ ਅੰਦਰ ਅੰਦਰੂਨੀ ਚੋਟ ਆ ਨਾ ਨੂਬ ਬਾਰੀ ਵਰਤੀ ਕੱਟਣ ਗਿਆ ਸੀ ਕੱਟ ਕੇ ਲਿਆਂਦਾ ਬੂਆ ਦੋ ਦਿਨ ਆਉਂਦੀ ਨਾ ਸਿਰ ਵਿੱਚ ਪੈ ਗਈ ਜੂਆ ਦੋ ਦਿਨ ਆਉਂਦੀ ਨਾ ਸਿਰ ਵਿੱਚ ਪੈ ਗਈ ਜੂਆ ਦੋ ਦਿਨ ਆਉਂਦੀ ਨਾ ਲੋ ਵੀ ਟ੍ਰਿਪ ਹੋ ਗਈ ਹੈ ਸਮਾਪਤ ਅਤੇ ਆ ਗਏ ਵਾਪਸ ਠੀਕ ਹੈ ਅਤੇ ਇੰਜੋਏ ਕੀਤਾ ਸਾਰਿਆਂ ਨੇ ਸਮਾਨ ਚੱਕੀ ਆਉਂਦੇ ਆ ਚੱਲੇ ਸਾਰੇ ਵਤਨਾਂ ਨੂੰ ਹੈਲੋ ਕੁੱਤਾ ਸਾਹਿਬ ਹਾਏ ਕੀ ਜਾਏ ਗੁਣਵੀਰ ਕੁੱਤਾ ਜੀ ਸੱਤਾ ਕੁੱਤਾ ਜੀ ਐਂਡ ਗੁਰਪ੍ਰੀਤ ਕੁੱਤਾ ਜੀ with friends zulfan ne uljate si na bach ke tu marwate si na gham hai tu milya ni par khushi hai milte si na